ਅਸੀਂ ਸਿੰਘੂ ਬਾਰਡਰ ਦੇ ਇਸ ਟਾਈਮ ਥੋੜਾ 3 ਕਿਲੋਮੀਟਰ ਦੇ ਕਰੀਬ ਅਸੀਂ ਖੜੇ ਹੋਵਾਂਗੇ ਜਿੱਥੇ ਕਿ ਵੱਖ ਵੱਖ ਸੰਸਥਾਵਾਂ ਦੇ ਵੱਲੋਂ ਸਹੂਲਤਾਂ ਦੇ ਲਈ ਮੈਡੀਸਨ ਦੇ ਕੈਂਪ ਲਗਾਏ ਗਏ ਨੇ ਸਾਡੇ ਨਾਲ ਇਸ ਟਾਈਮ ਅਸੀਂ ਉਸ ਕੈਂਪ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਸਰਬੱਤ ਦਾ ਭਲਾ ਟਰੱਸਟ ਚੈਰੀਟੇਬਲ ਜਿਹੜਾ ਇਹ ਕੈਂਪ ਹੈ ਅਤੇ ਐਸ ਪੀ ਓਬਰਾਏ ਸਿੰਘ ਦੇ ਵੱਲੋਂ ਇਹ ਕੈਂਪ ਨੂੰ ਚਲਾਇਆ ਜਾ ਰਿਹਾ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਇਸ ਸੰਸਥਾ ਦੇ ਮੁਖੀ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਜੋਗਿੰਦਰ ਸਿੰਘ ਜਿੰਦੂ ਆ ਜੀ ਮੈਂ ਐਡਵੋਕੇਟ ਹਾਂ ਪਟਿਆਲੇ ਅਤੇ ਮੈਂ ਸਰਬੱਤ ਦਾ ਭਲਾ ਟਰੱਸਟ ਜਿਹੜਾ ਸ੍ਰੀ ਐਸ ਪੀ ਸਿੰਘ ਬਰਾਏ ਰਾਹੀਂ ਚਲਾਇਆ ਜਾ ਰਿਹਾ ਉਹਨਾਂ ਵੱਲੋਂ ਮਤਲਬ ਇੱਥੇ ਸਾਰਾ ਜਿਹੜਾ ਕੰਮਕਾਰ ਉਹਨਾਂ ਵੱਲੋਂ ਹੋ ਰਿਹਾ ਉਹਨਾਂ ਦੀ ਦੇਖ ਰੇਖ ਕਰ ਰਿਹਾ। ਅੱਛਾ ਇਹ ਕੈਂਪ ਜਿਹੜਾ ਕਿੰਨੇ ਦਿਨਾਂ ਤੋਂ ਚਲਾਇਆ ਜਾ ਰਿਹਾ ਅਤੇ ਕਿਹੜੀ ਕਿਹੜੀਆਂ ਮੈਡੀਸਿਨ ਨੇ ਜਿਹੜੀਆਂ ਇੱਥੇ ਦਿੱਤੀਆਂ ਜਾ ਰਹੀਆਂ ਨੇ? ਇਹ ਕੈਂਪ ਚਲਾਇਆ ਨੂੰ ਸਾਨੂੰ ਲਗਭਗ 10 ਕੁ ਦਿਨ ਹੋ ਗਏ ਜਦੋਂ ਤੋਂ ਚੱਲ ਰਿਹਾ ਸਾਡਾ ਕੈਂਪ। ਅਸੀਂ ਇਸ ਕੈਂਪ ਦੇ ਅੰਦਰ ਜਿੱਥੇ ਦਵਾਈਆਂ ਲੈ ਕੇ ਆਏ ਹਾਂ ਅਤੇ ਆ ਰਹੀਆਂ ਸਾਡੀ ਸਪਲਾਈ ਜਿਹੜੀ ਜਿਹੜੀ ਸਾਨੂੰ ਲੋੜ ਪੈਂਦੀ ਹੈ ਉਹ ਸਾਡੀ ਉੱਥੇ ਅਸੀਂ ਉੱਥੋਂ ਕਰ ਦਿੰਦੇ ਹਾਂ ਉੱਥੋਂ ਮਤਲਬ ਪੈਕ ਹੋ ਕੇ ਸਾਡੇ ਕੋਲ ਪਹੁੰਚ ਜਾਂਦੀ ਹੈ ਪਟਿਆਲੇ ਤੋਂ। ਅਤੇ 10 ਦਿਨਾਂ ਤੋਂ ਅਸੀਂ ਲਗਾਤਾਰ ਚੱਲ ਰਹੇ ਹਾਂ, ਲਗਭਗ 17-18 ਡਾਕਟਰਾਂ ਦੀ ਟੀਮ ਹੈ ਇੱਥੇ ਜਿਹੜੀ ਅਸੀਂ ਰੋਟੇਸ਼ਨ 'ਚ ਆ ਰਹੀ ਹੈ, 2 ਡਾਕਟਰ ਕਿਸੇ ਦਿਨ 3 ਡਾਕਟਰ ਮਤਲਬ ਜਿਹੜੇ ਹੈ ਉਹ ਲਗਾਤਾਰ ਆ ਰਹੇ ਹੈ ਅਤੇ ਅਸੀਂ ਵੰਡ ਕੇ ਡਿਊਟੀਆਂ ਕਰਕੇ ਇੱਥੇ ਕੈਂਪ ਚਲਾ ਰਹੇ ਹਾਂ ਅਤੇ ਦਵਾਈਆਂ ਦੀ ਸਰਵਿਸ ਕਰ ਰਹੇ ਹਾਂ। ਜਿਹੜੀ ਕਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਇਹ ਡਾਕਟਰ ਸਾਹਿਬ ਦੱਸਣਗੇ, ਤੁਹਾਨੂੰ ਬਾਅਦ 'ਚ ਦੱਸ ਦੇਣਗੇ। ਤੁਸੀਂ ਮੇਰੇ ਨਾਲ ਜਿਹੜੀ ਗੱਲ ਕਰ ਰਹੀ ਹੈ ਕਰ ਲਓ, ਕਿਉਂਕਿ ਦਵਾਈਆਂ ਮੈਨੂੰ ਦਵਾਈਆਂ ਬਾਰੇ ਉਹ ਨਹੀਂ ਹੈ, ਮੇਰਾ ਦਵਾਈਆਂ ਵਿਸ਼ਾ ਨਹੀਂ ਹੈ, ਮੈਂ ਅਦਰਵਾਈਜ਼ ਦੇਖ ਰਿਹਾ ਉਹਨਾਂ ਦੇ ਕੰਮ ਦੇ। ਆਪਾਂ ਸਰ ਨਾਲ ਵੀ ਗੱਲ ਕਰ ਲੈਂਦੇ ਹਾਂ, ਸਰ ਤੁਹਾਡਾ ਨਾਮ ਕੀ ਹੈ ਜੀ? ਮੇਰਾ ਨਾਮ ਨਵਤੇਜਪਾਲ ਸਿੰਘ ਹੈ ਜੀ। ਕਿ ਅੱਜ ਕਿਉਂਕਿ ਮੌਸਮ ਵੀ ਚੇਂਜ ਹੋ ਰਿਹਾ, ਸਰਦੀ ਜ਼ੁਕਾਮ ਬੁਖਾਰ ਆਮ ਜੀ ਗੱਲ ਹੈ ਨਾ, ਅਤੇ ਕੁਛ ਕਰੋਨਾ ਦੀ ਮਹਾਮਾਰੀ ਵੀ ਚੱਲ ਰਹੀ ਹੈ, ਅਤੇ ਕਿਹੜੀਆਂ ਦਵਾਈਆਂ ਜ਼ਿਆਦਾ ਰੂਟੀਨ ਦੇ ਵਿੱਚ ਚੱਲ ਰਹੀਆਂ? ਇੱਥੇ ਮੈਂ ਕੱਲ੍ਹ ਤੋਂ ਕੰਮ ਕਰ ਰਿਹਾ, ਕੱਲ੍ਹ ਸਵੇਰ ਤੋਂ ਹੀ, ਅਤੇ ਜਿਹੜੀਆਂ ਇੱਥੇ ਰੂਟੀਨ 'ਚ ਮਰੀਜ਼ ਆਉਂਦੇ ਨੇ ਜਿਵੇਂ ਸਾਰਾ ਦਿਨ ਲੋਕ ਮੁਜ਼ਾਹਰੇ ਕਰਦੇ ਆ ਇੱਧਰ ਉੱਧਰ ਫਿਰਦੇ ਆ, ਮਤਲਬ ਉਹਨਾਂ ਨੂੰ ਥਕਾਵਟ ਦਾ ਕਰਕੇ ਆਉਂਦੇ ਨੇ ਕਿਸੇ ਦੇ, ਜਾਂ ਬਜ਼ੁਰਗ ਆ ਜਿਵੇਂ ਉਹ ਥੋੜ੍ਹਾ ਤੁਰਦੇ ਅਤੇ ਗੋਡੇ ਦੁਖਣ ਲੱਗ ਪੈਂਦੇ, ਗੋਡੇ ਤਾਂ ਪਹਿਲਾਂ ਹੀ ਦੁਖਦੇ ਹੁੰਦੇ ਆ, ਇਹ ਜਿਹੇ ਆਉਂਦੇ ਨੇ, ਜਾਂ ਉਹ ਆਉਂਦੇ ਨੇ ਜਿਹੜੇ ਬਜ਼ੁਰਗ ਪਹਿਲਾਂ ਤੋਂ ਦਵਾਈਆਂ ਖਾਂਦੇ ਨੇ ਜਿਵੇਂ ਕੋਈ ਬਲੱਡ ਪ੍ਰੈਸ਼ਰ ਦੀ ਲੈਂਦਾ, ਕੋਈ ਸ਼ੂਗਰ ਦੀ ਲੈਂਦਾ, ਅਤੇ ਕਈ ਦਿਨਾਂ ਦੇ ਆਏ ਹੋਏ ਆ, ਉਹਨਾਂ ਕੋਲ ਦਵਾਈ ਮੁੱਕ ਗਈ ਆ ਅਤੇ ਦਵਾਈ ਇੱਥੋਂ ਉਹਨਾਂ ਨੂੰ ਲੱਭਦੀ ਨਹੀਂ, ਫਿਰ ਉਹ ਆਉਂਦੇ ਨੇ ਸਾਡੇ ਕੋਲ, ਅਤੇ ਇਸ ਤਰੀਕੇ ਨਾਲ ਥੋੜ੍ਹੇ ਬਹੁਤੇ ਜ਼ੁਕਾਮ ਦੇ ਵੀ ਆਉਂਦੇ ਨੇ, ਅਤੇ ਹੋਰ ਛੋਟੇ ਮੋਟੇ ਜਿਵੇਂ ਕੋਈ ਸੀਰੀਅਸ ਮਰੀਜ਼ ਤਾਂ ਕੋਈ ਇਹੋ ਜਿਹਾ ਆਇਆ ਨਹੀਂ ਜਿਵੇਂ ਬਈ ਕੋਈ ਆਪਾਂ ਕਹਿ ਦਈਏ ਵੀ ਕਰੋਨਾ ਨਾਲ ਅਫੈਕਟਡ ਜਾਂ ਕੋਈ ਇਹੋ ਜਿਹਾ, ਇਹੋ ਜਿਹੀ ਕੋਈ ਗੱਲ ਨਹੀਂ ਲੱਗੀ ਮੈਨੂੰ। ਅੱਛਾ, ਜੇ ਅਗਰ ਕੋਈ ਸੀਰੀਅਸ ਕੰਡੀਸ਼ਨ ਦੇ ਵਿੱਚ ਕੋਈ ਮਰੀਜ਼ ਆਉਂਦਾ ਤਾਂ ਕੋਈ ਐਂਬੂਲੈਂਸ ਦੀ ਵਗੈਰਾ ਦੀ ਵੀ ਸਹੂਲਤ ਹੈ? ਇੱਥੇ ਸਾਡੀਆਂ ਟਰੱਸਟ ਵੱਲੋਂ, ਸਰਬੱਤ ਦਾ ਭਲਾ ਟਰੱਸਟ ਵੱਲੋਂ 5 ਐਂਬੂਲੈਂਸਿਸ ਆਈਆਂ ਵੀ ਆ, ਉਹ ਡਿਫਰੈਂਟ ਥਾਵਾਂ 'ਤੇ ਖੜ੍ਹੀਆਂ, ਅਤੇ ਜਿਨ੍ਹਾਂ 'ਚ ਇੱਕ 'ਚ ਜਿਹੜਾ ਲਾਈਫ ਸਪੋਰਟ ਸਿਸਟਮ ਹੈ ਵੈਂਟੀਲੇਟਰਸ ਵਗੈਰਾ ਉਹ ਵੀ ਫਿੱਟ ਹੋਇਆ ਵਾ, ਉਹ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਕਿਤੇ ਉਸ ਨੂੰ ਇਮੀਜੀਏਟ ਕੋਈ ਇਸ ਤਰ੍ਹਾਂ ਦਾ ਮਰੀਜ਼ ਹੋਵੇ ਲੈ ਕੇ ਜਾਣ ਦੀ, ਉਹ ਸਾਡੀਆਂ 5 ਐਂਬੂਲੈਂਸਾਂ ਕੰਮ ਕਰ ਰਹੀਆਂ ਇੱਥੇ, ਡਰਾਈਵਰ ਨਾਲ ਮਸ਼ੀਨਰੀ ਨਾਲ ਇਕਿਉਪ ਹੈ ਉਹਨਾਂ ਦੇ ਨਾਲ, ਉਹ ਮਤਲਬ ਅਸੀਂ 5 ਦੀਆਂ 5 ਡਿਫਰੈਂਟ ਥਾਵਾਂ 'ਤੇ ਲਾਈਆਂ, ਉਹਨਾਂ ਥਾਵਾਂ 'ਤੇ ਲਾਈਆਂ ਜਿਹੜਾ ਨੂੰ ਅਸੀਂ ਸਮਝਦੇ ਹਾਂ ਸਟੈਟਿਸਟਿਕ ਹੈ ਜਿੱਥੇ ਜ਼ਿਆਦਾ ਲੋੜ ਪੈ ਸਕਦੀ ਹੈ, ਚੱਲ ਰਹੀਆਂ। ਅੱਛਾ, ਜਦੋਂ ਐਂਬੂਲੈਂਸਾਂ ਜੇ ਅਗਰ ਲੋੜ ਪੈਂਦੀ ਹੈ ਤਾਂ ਕੋਈ ਨਿਕਲਣ ਦੇ ਵਿੱਚ ਪਰੇਸ਼ਾਨੀ ਤਾਂ ਨਹੀਂ ਆਉਂਦੀ? ਆਉਂਦੀ ਹੈ, ਨਿਕਲਣ 'ਚ ਪਰੇਸ਼ਾਨੀ ਆਉਂਦੀ ਹੈ, ਪਰ ਫਿਰ ਵੀ ਕੱਢ ਲੈ ਜਾਂਦੇ ਐਂਬੂਲੈਂਸ ਨੂੰ, ਇੱਥੇ ਇੱਕ ਉਹ ਹੈ ਲੋਕ ਸਾਰੇ ਜਿਹੜੇ ਆ ਡਿਸਿਪਲਿਨ ਲੋਕ ਹੈ ਉਹ ਰਾਹ ਦਿੰਦੇ ਹੈ, ਉਹ ਕਹਿੰਦੇ ਆ ਵੀ ਐਂਬੂਲੈਂਸ ਕੱਢ ਲੈਣ ਦਿਓ, ਬਾਕੀ ਫਿਰ ਉਹ ਇੱਥੇ ਸਟੇਜ ਤੋਂ ਵੀ ਲਗਾਤਾਰ ਅਨਾਊਂਸਮੈਂਟ ਹੁੰਦੀ ਰਹਿੰਦੀ ਹੈ ਇਸ ਗੱਲ ਬਾਰੇ ਜਿਹੜੀ ਐਂਬੂਲੈਂਸਾਂ ਬਾਰੇ ਵੀ ਤੁਸੀਂ ਜਦੋਂ ਵੀ ਕੋਈ ਐਂਬੂਲੈਂਸ ਹੁੰਦੀ ਹੈ ਉਸ ਨੂੰ ਰਾਹ ਦਿਓ ਅਤੇ ਉਸ ਨੂੰ ਨਿਕਲਣ ਦਿਓ, ਆਪਣੀਆਂ ਗੱਡੀਆਂ ਆਸੇ ਪਾਸੇ ਕਰ ਲਿਓ, ਆਪਣਾ ਹਟਾ ਲਓ ਸਾਰਾ ਕੁਛ, ਅਤੇ ਇਸ ਕਰਕੇ ਐਡੀ ਵੱਡੀ ਪ੍ਰੋਬਲਮ ਨਹੀਂ ਆਉਂਦੀ। ਧੰਨਵਾਦ ਜੀ। ਓਕੇ, ਬਾਕੀ ਅਸੀਂ ਦੱਸ ਦਿੰਦੇ ਹਾਂ ਤੁਹਾਨੂੰ ਵੀ ਕਿਹੜੇ ਕਿਹੜੇ ਸਾਡੇ ਕੰਮ ਚੱਲ ਰਹੇ ਆ ਇੱਥੇ। ਇਸ ਤੋਂ ਇਲਾਵਾ ਅਸੀਂ ਇੱਥੇ ਜਿਹੜੇ ਕਿਉਂਕਿ ਇੱਥੇ ਸ਼ੁਰੂ 'ਚ ਹੀ ਜਦੋਂ ਦੇਖਿਆ ਵੀ ਨਿਹੰਗ ਘੋੜੇ ਲੈ ਕੇ ਆ ਗਏ ਸੀ ਆਪਣੇ ਨਿਹੰਗ ਸਿੰਘ, ਅਤੇ ਜਦੋਂ ਘੋੜੇ ਲੈ ਕੇ ਇਸ ਮੋਰਚੇ 'ਚ ਸ਼ਾਮਿਲ ਹੋਏ ਤਾਂ ਇੱਥੇ ਫੂਡ ਦਵਾਈਆਂ ਬੰਦਿਆਂ ਦੀ ਸਭ ਕੁਝ ਹੈਗੀ ਹੈ, ਘੋੜਿਆਂ ਦੀ ਖੁਰਾਕ ਦੀ ਇੱਕ ਪ੍ਰੋਬਲਮ ਸੀ, ਸਰਬੱਤ ਦਾ ਭਲਾ ਟਰੱਸਟ ਵੱਲੋਂ 5 ਟਨ ਜਿਹੜੀ ਹੈ ਉਹ ਘੋੜਿਆਂ ਦੀ ਜਿਹੜੀ ਛੋਲੇ ਜਾਂ ਜਿਹੜੀ ਉਹ ਫੀਡ ਖਾਂਦੇ ਆ ਘੋਲੇ ਉਹ 5 ਟਨ ਇਹਨਾਂ ਨੂੰ ਸਪਲਾਈ ਕੀਤੀ ਗਈ, ਜਿਹੜੀ ਮਤਲਬ ਜਿੰਨੀ ਲੋੜ ਪੈਂਦੀ ਹੈ ਉਹ ਪਾਣੀਪਤ ਪਈ ਹੈ, ਨਿਹੰਗ ਸਿੰਘਾਂ ਦੇ ਜਿਹੜੇ ਮੁਖੀ ਹੈ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਘੋੜਿਆਂ ਦੀ ਖੁਰਾਕ। ਇੱਥੇ ਅਸੀਂ ਕੰਬਲ ਵੰਡੇ ਜਾ ਰਹੇ ਹਾਂ ਸਾਡੇ ਵੱਲੋਂ, ਮਤਲਬ ਜਿਹੜੇ ਹੈ 3000 ਕੰਬਲ ਸਾਡੇ ਵੱਲੋਂ ਜਾ ਚੁੱਕਿਆ ਜਿਹੜਾ ਅਸੀਂ ਦੇ ਚੁੱਕੇ ਹਾਂ। ਇੱਥੇ ਸਾਡੇ ਵੱਲੋਂ 12000 ਚੱਪਲਾਂ ਆਈਆਂ, ਸਰਬੱਤ ਭਲਾ ਟਰੱਸਟ ਵੱਲੋਂ 12000 ਚੱਪਲਾਂ ਦੀ ਸਪਲਾਈ ਕਰ ਰਿਹਾ ਹੈ, ਟਾਵਲ ਹੈ ਅਸੀਂ ਜਿਹੜੇ ਦੇ ਰਹੇ ਹਾਂ ਜਿਨ੍ਹਾਂ ਨੂੰ ਵੀ ਲੋੜ ਹੈ, ਅਤੇ ਲੰਗਰ 'ਚ ਵੀ ਹਿੱਸਾ ਪਾ ਰਹੇ ਹਾਂ ਉਹਨਾਂ ਤੋਂ, ਜਿਹੜਾ 9 ਲੱਖ ਦਾ ਸਮਾਨ ਲੰਗਰ 'ਚ ਦਿੱਤਾ ਸੀ ਸਰਬੱਤ ਭਲੇ ਟਰੱਸਟ ਨੇ। ਅਤੇ ਓਬਰਾਏ ਸਾਹਿਬ ਨੇ ਇਹ ਕਿਹਾ ਹੋਇਆ ਕਿ ਮੇਰਾ ਜਿਹੜਾ ਕਰੋਨਾ ਦਾ ਬਜਟ ਹੈ
मेरे वक्रे जो मैं रूटीन च करदा उस तो अलावा वह 20 करोड़ का सी। इस किसान की एजिटेशन मेरे बजट की कोई भी सीमा नहीं है, जिन्ना भी लगेगा असं लावांगे, मतलब वह भी सीमा नहीं है 20 करोड़ की भी। इस करके असं इतने जिड़ी भी चीज़ की जरूरत महसूस करते हैं असी वो असी मुहैया कराने की कोशिश करते हैं, लगातार लगे हुए हैं तो करांगे। जिते भी सानू किते लग्या, सानू अज ही पता लग्या भी परले मोर्चे ते उधर जिहड़ा टिकरी वाला मोर्चा उत्थे कुछ घाट आ रही है, कल असीं उत्थे शिफ्ट करके कुछ चीज़ां जिहड़ियां उत्थे पहुँचदियां करांगे। उन्हां ने सानू दस्सिया भी उत्थे कई किस्म दियां ऐसियां चीज़ां, मतलब दवाइयां दी उत्थे घाट आ रही है थोड़ी जी, असीं कुछ अपना एक कैंप उधर भी खोलांगे, कल तो शुरू कर देंगे। अच्छा, जिहड़ी सरबत भला दे भले वल्लों ट्रस्ट चलाई जांदी है ओह पंजे मोर्चों के उत्ते काम कर रही है इस टाइम? नहीं, पंजाब ते नहीं, असी कोशिश कर रहे हैं परले मोर्चे ते जाने की। साड़ी जिहड़ी पंजाब और हरियाणा दी टीमां वो इत्थे वर्क कर रही हैं इस मोर्चे ते। साड़ी असी सलाह कर रहे सी, कल ही सलाह कर रहे सी राय साहब होरां नाल कि परले पासे जिहड़ा मोर्चा जिहड़ा यूपी साइड तो आ रहा जिहड़ा दूजे है भी उत्थे सानू पता भी लग्या भी उत्थे घाट आ रही है, क्योंकि पंजाबियों का होर तरह सुभा, हरियाणे वाले भी पंजाबियों वर्गे ही है, तो उत्थे कुछ घाट आ रही है, असी कोशिश करांगे उधरले पासे भी कुछ समान पहुँचाने की पता करके। देशों विदेशों में बैठे सारे दर्शकों गुजारिश करते हैं कि वक्त तो वक्त साडे चैनल सबसक्राइब करो तो घंटी का बटन जरूर दबाओ नवीं ताज़ा खबर सुनने के लिए।